ਕਾਨੜਾ ਮਹਲਾ 5 ਘਰਿ ਸ਼ੀਵਾ ਇਕ ਓੰਕਾਰ ਸਤਗੁਰ ਪ੍ਰਸਾਦ ਜਗਤ ਉਧਾਰਨ ਨਾਮ ਪ੍ਰਾਇਤਿ ਰਾਇ ਨਵਨਿਦ ਨਾਮ ਨਿਧਾਨ ਹਰ ਕੀ ਰਾਇ ਹਰ ਰੰਗ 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 ਅਨੂਪੀ ਰਾਇ ਕਾਹੀ ਰੀ ਮਨ 모ਹੀ ਮਗਨੀ ਰਾਇ ਨੈਣੋ ਦੇਖ ਸਾਧ ਦਰਸੀ ਰਾਇ ਸੋ ਪਾਵੇ ਜਿਸ ਲਿਖਤ ਲਲੀ ਰਾਇ ਰਹਾਉ ਸੇਵਾ ਸਾਧ ਸੰਤ ਚਰਨਿ ਰਾਇ ਬਾਛੋ ਧੂਰ ਪਵਿੱਤਰ ਕਰੀ ਰਾਇ 68 ਮਾਜਨ ਮਾਇਲ ਕਟਿ ਰਾਇ ਸਾਸ ਸਾਸ ਧਿਆਬ ਹੋ ਮੁਖ ਨਹੀਂ ਮੂਰਾਇ ਕਿਸ਼ ਸੰਗ ਨਾ ਚਾਲੈ ਲੱਖ ਕਰੋ ਰਾਇ ਪ੍ਰਭ ਜੀ ਕੋ ਨਾਮ ਅੰਤਪ ਕਰੋ ਰਾਇ ਮਨਸਾ ਮਾਨ ਏਕ ਨਰਿੰਕੀ ਰਾਇ ਸਗਲ ਤਿਆਗੋ ਭਾਉ ਦੂਜੀ ਰਾਇ ਕਵਨ ਕਹਾ ਹਾ ਗੁਣ ਪ੍ਰਾਇਤਿ ਰਹਿ ਬਰਨ ਨਾ ਸਭ ਕਉ ਏਕ ਟੋਲੇ ਰਾਇ ਦਾਰਸ਼ਨ ਪਿਆਸ ਬਹੁਤ ਮਨ ਮੇਰਾ ਏ ਮਿਲ ਨਾਨਕ ਦੀਵ ਜਗਤ ਗੁਰ ਕੀ ਰਾਈ ਕਾਨੜਾ ਮਹਲਾ 5 ਐਸੀ ਕੌਨ ਵਿਦਿ ਦਰਸ਼ਨ ਪਰ ਸਨਾ ਰਹਾਓ ਆਸ ਪਿਆਸ ਸਫਲ ਮੂਰਤ ਓ ਮਗਹੀਓ ਤਰਸਨ ਦੀਨ ਔਲੀਨ ਅਪਿਆਸ ਮੀਨ ਸੰਤਨ ਹਰ ਸੰਤਨ ਹਰ ਸੰਤਨ ਕੀ ਰੇਨ ਹਿਓ ਅਰਪ ਦਿਨ ਪ੍ਰਭ ਭਈ ਹਾਂ ਕਿਰਪੇਨ ਮਾਨ ਮੋਹ ਤਿਆਗ ਛੋੜਿਓ ਤਉ ਨਾਨਕ ਹਰ ਜੀਉ ਭੇਟਨਾ ਕਾਨੜਾ ਮਹਲਾ ਪੰਜਵਾਂ रंगा रांगा रंगा नकी रंगा कीट हस्त पूर्ण सब संगा रहाओ भारतनी मतीर्थ सहत गंगा जल हीवत भूख अर नंगा पूजा चार करत मिलंगा चक्र कर्म तिलक खा टंगा दर्शन भेटे बिन सत संगा ਹਾਠ ਨਿਗਰਹੈ ਅਤ ਰਹਿਤ ਬਟੰਗਾ ਹਾ ਰੋਗ ਬਿਆਪੈ ਚੂਕੇ ਨਾ ਪੰਗਾ ਕਾਮ ਕਰੋਦ ਅਤ ਤ੍ਰਿਸ਼ਣ ਜਰੰਗਾ ਸੋ ਮੁਕਤ ਨਾਨਕ ਜਿਸ ਸਤਗੁਰ ਚੰਗਾ ਕਾਨੜਾ ਮਹਲਾ ਪੰਜਵਾਂ ਘਰ ਸਤਵਾਂ ਇਕ ਓੰਕਾਰ ਸਤਗੁਰ ਪ੍ਰਸਾਦ ਦੇਖ ਬੂ ਜਗਾਈ ਗਈ ਮਿਲ ਸਾਥ ਜਨ ਪੰਜ ਭਾਗੇ ਚੋਰ ਸਹਜੀ ਸੁਖੈ ਨੂੰ ਹਰੀ ਗੁਣ ਗਾਵਤੀ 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 ਦਰਸ ਪਿਆਰ ਰਹਾਓ ਜੈਸੀ ਕਰੀ ਪ੍ਰਾਵਮ ਮੋਸਿਓ ਮੋਸਿਓ ਐਸੀ ਹਾਂ ਕੈਸੀ ਕਰੋ ਹੀਓ ਤੁਮਾਰੀ ਬਲਬਲੀ ਬਲਬਲੀ ਬਲ ਗਈ ਪਹਿਲੇ ਪਏ ਸੰਤ ਪਾਈ ਧਾਈ ਧਾਈ ਪ੍ਰੀਤ ਲਾਈ ਪ੍ਰਵਥਾਨ ਤੀਰੋ ਕਿਹ ਰੋ ਜਿਤ ਜੰਤਨ ਕਰ ਵਿਚਾਰ ਅਨਕ ਦਾਸ ਕੀਰਤ ਕਰ ਹੈ ਤੁਹਾਰੀ ਸੋਈ ਮਿਲਿਓ ਜੋ ਭਾਵਤੋ ਜਨ ਨਾਨਕ ਠਾਕੁਰ ਰਹਿਓ ਸਮਾਈ ਇਕ ਤੂੰਹੀ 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 ਕਾਨੜਾ ਮਹਲਾ ਪੰਜਵਾਂ ਘਰ ਅਠਵਾਂ ਇਕ ਓੰਕਾਰ ਸਤਗੁਰ ਪ੍ਰਸਾਦ ਦਿਆਗੀਐ ਗੋਮਾਨ ਮਾਨ ਪੀਖਤਾ ਦਿਆਲ ਲਾਲ ਹਾਂ ਹਾਂ ਮਨ ਚਰਨ ਰੇਨ ਰਹਾਓ ਹਰ ਸੰਤ ਮੰਤ ਗੋਪਾਲ ਗਿਆਨ ਧਿਆਨ ਹਿਰਦਾ ਗੋਬਿੰਦ ਗਾਈ ਚਰਨ ਕਮਲ ਪ੍ਰੀਤ ਲਾਈ ਦੀਨ ਦਿਆਲ ਮੋਹਨਾ ਕਿਰਪਾਲ ਦਇਆ ਮਇਆ ਧਾਰ ਨਾਨਕ ਮੰਗੈ ਨਾਮਦਾਨ ਤਜ ਮੋਹ ਭਰਮ ਸਗਲ ਅਬਮਾਨ ਕਾਨੜਾ ਮਹਲਾ ਪੰਜਵਾ ਪ੍ਰਵ ਕਹਿਨ ਮਲਨ ਦਹਿਨ ਲਾਹਨ ਗੁਰ ਮਿਲਿ ਆਨ ਨਹੀਂ ਓ ਪਾਓ ਰਹਾਓ ਟਟਨਾ ਖਟਨਾ ਜਟਨ ਹੋਮਨ ਨਾਹੀ ਡੰਡ ਧਰ ਸੁਆਓ ਜਟਨ ਭੰਤਨ ਤਪਨ ਭਰਮਨ ਅਨਕ ਕਥਨ ਕਾਥਤੀ ਨਹੀਂ ਥਾ ਪਾਈ ਠਾਓ ਸੋਦ ਸਗਰ ਸੋਦਨਾ ਸੁਖ ਨਾਨਕ ਭਜਨਾਓ ਕਾਨੜਾ ਮਹਲਾ ਪੰਜ ਵਾ ਘਰ ਨੋ ਵਾ ਇਕ ਓੰਕਾਰ ਸਤਗੁਰ ਪ੍ਰਸਾਦ ॥ ਵਾਤਤ ਪਾਵਨ ਭਗਤ ਬਸਲ ਭਾਇ ਹਰਨ ਤਾਰਨ ਤਰਨ ਰਹਾਓ। ਨੈਨ ਤੇ ਪਤਾਏ ਦਰਸ ਆਪੀਖ ਜਸ ਤੋਖ ਸੁਨਤ ਕਰਨ। ਪ੍ਰਾਨਨਾਥ ਅਨਾਥ ਦਾਤੀ ਦੀਨ ਗੋਬਿੰਦ ਸਰਨ। ਆਸ ਪੂਰਨ ਦੁਖ ਬਿਨਾਸ਼ਨ ਗਹੀ ਓਟ ਨਾਨਕ ਹਰ ਚਰਨ ਕਾਨੜਾ ਮਹਲਾ 5 ਚਰਨ ਸਾਰਨ ਦਿਆਲ ਠਾਕੁਰ ਆਨ ਨਾਹੀ ਜਾਈ ਪਤਤ ਪਾਵਨ ਬਿਰਦ ਸੁਆਮੀ ਉਦਰਤੀ ਹਰ ਧਿਆਈ ਰਹਾਓ ਸਾਇ ਸਾਰ ਗਾਰ ਵਿਕਾਰ ਸਾਗਰ ਪਤਤ ਮੋਹ ਮਾਨ ਅੰਧ ਦੇ ਕਲ ਮਾਇਆ ਸੰਗ ਤੰਦ ਕਰ ਗਹੀ ਪ੍ਰਭ ਆਪ ਕੱਢੋ ਰਾਖ ਲਿਓ ਗੋਬਿੰਦ ਰਾਈ ਅਨਾਥ 나ਥ ਸਨਾਥ ਸੰਤਨ ਕੋਟ ਪਾਪ ਬਿਨਾਸ਼ ਮਨ ਦਰਸਨਾਂ ਕੀ ਪਿਆਸ ਪ੍ਰਭ ਪੂਰਨ ਗੁਣਤਾਸ ਕਿਰਪਾਲ ਦਿਆਲ ਗੋਪਾਲ ਨਾਨਕ ਹਰ ਰਸਨਾ ਗੁਣ ਗਾਈ ਕਾਨੜਾ ਮਹਲਾ ਪੰਜਵਾਰ ਬਾਰ ਬਾਰ ਅਨਕ ਡਾਰੋ ਸੁਖ ਪ੍ਰਾਯ ਸੁਹਾਗ ਪਲ ਕ ਰਾਤ ਰਹਾਓ ਕਾਨਕ ਮੰਦਰ ਪਾਟ ਸੀਜ ਸਖੀ ਮੋਹਿ ਨਾਹੀ ਨਸਿਉ ਤਾਤ ਮੁਕਤ ਲਾਲ ਅਨਕ ਭੋਗ ਬਿਨ ਨਾਮ ਨਾਨਕ ਹਾਤ ਰੂਖੋ ਭੋਜਨ ਭੂਮਸੈਨ ਸਖੀ ਪ੍ਰੈ ਸੰਗ ਸੂਖ ਬਿਹਾਤ ਕਾਨੜਾ ਮਹਲਾ ਪੰਜਵਾਂ ਅਹੰ ਤੋਰ ਮੁਖ ਜੋਰ ਗੁਰ ਗੁਰ ਕਰਤ ਮਨ ਲੋਰ ਪ੍ਰੇਪ੍ਰੀਤ ਪਿਆਰੋ ਮੋਰ ਰਹਾਓ ਗੁਰਾਇ ਸੀਜ ਸੁਹਾਵੀ ਆਂਗਨ ਚੈਨਾ ਤੋਰੋ ਰੀ ਤੋਰੋ ਪੰਜ ਦੂਤਨ ਸਿਓ ਸੰਗ ਤੋਰੋ ਆਏ ਨਾ ਜਾਈ ਬਸੈ ਨਿਜ ਆਸਨ ਊਂਦ ਕਮਲ ਬਿਗਸੋਰੋ ਛੋਟਕੀ ਹਉ ਮੈ ਸੋਰ ਗਾਇਓ ਰੀ ਗਾਇਓ ਪ੍ਰਭ ਨਾਨਕ ਗੁਣੀ ਗਹੀਰੋ ਕਾਨੜਾ ਮਹਲਾ ਪੰਜਵਾਂ ਘਰ ਨੌਵਾਂ ਤਾਂਤੀ ਜਾਪ ਮਨ ਹਰਿ ਜਾਪ ਜੋ ਸੰਤ ਬੀਦ ਕਹਿਤ ਪਾਂਥ ਗਾਖਰੋ ਮੋਹ ਮਗਨ ਅਹੰਤਾਪ ਰਹਾਓ ਜੋ ਰਾਤੀ ਮਾਤੀ ਸੰਗ ਬਪਰੀ ਮਾਇਆ ਮੋਹ ਸੰਤਾਪ ਨਾਮ ਜਪਤ ਸੋ ਜਨ ਉਧਰ ਹੈ ਜਿਸ ਹੈ ਉਧਾਰ ਹੋ ਆਪ ਬਿਨ ਸਜਾਈ ਮੋਹ ਭੈ ਪਰਮਾ ਨਾਨਕ ਸੰਤ ਪਰਤਾਪ ਕਾਨੜਾ ਮਹਲਾ 5 ਘਰ 10 ਵਾ ਇਕ ਓੰਕਾਰ ਸਤਗੁਰ ਪ੍ਰਸਾਦ ਐਸੋ ਦਾਨ ਦੇਹੋ ਜੀ ਸੰਤ ਹੋ ਜਾਤ ਜੀਓ ਬਲਿਹਾਰ ਮਾਨ ਮੋਹੀ ਪੰਜ ਦੋਹੀ ੁਰਜ ਨਿਕਟ ਬਸਿਓ ਤਾਂ ਕੀ ਸਰਨ ਸਾਧੂਆਂ ਦੂਤ ਸੰਗ ਨਿਬਾਰ ਰਹਾਓ ਕੋਟ ਜਨਮ ਜੋਨ ਭਰਮਿਓ ਹਾਰ ਪਰਿਓ ਦੁਆਰ ਕਿਰਪਾ ਗੋਬਿੰਦ ਭਈ ਮਿਲਿਓ ਨਾਮ ਆਧਾਰ ਦੋਲਬ ਜਨਮ ਸਫਲ ਨਾਨਕ ਭਾਵ ਉਤਾਰ ਪਰ ਕਾਨੜਾ ਮਹੱਲਾ ਪੰਜ ਵਾ ਘਰ 11 ਵਾ ਇਕ ਓੰਕਾਰ ਸਤਗੁਰ ਪ੍ਰਸਾਦ ਸਹਜ ਸੁਭਾਈ ਆਪਨ ਆਈ ਕਛੂ ਨਾ ਜਾਣੋ ਕਛੂ ਦਿਖਾਈ ਪ੍ਰਭ ਮਿਲਿਓ ਸੁਖ ਬਾਲੇ ਭੂਲੀ ਰਹਾਉ ਸੰਜੋਗ ਮਿਲਾਏ ਸਾਧ ਸੰਗਾਈ ਕਤ ਹੁ ਨਾ ਜਾਈ ਘਰ ਹੈ ਬਸਾਈ ਗੁਣ ਨਿਧਾਨ ਪ੍ਰਗਟਿਓ ਇਹ ਚੋਲੇ ਚਰਨ ਲੁਭਾਈ ਆਨਤ ਜਾਈ ਥਾਨ ਥਨਾਈ ਸਰਬ ਸਮਾਈ ਰਸਕ ਰਸਕ ਨਾਨਕ ਗੁਣ ਬੁਲਾਏ ਕਾਨੜਾ ਮਹਲਾ 5 ਗੋਬਿੰਦ ਠਾਕੁਰ ਮਿਲਨੰਦੁਰਾਈ ਪਰਮੇਤ ਰੂਪ ਅਗੰਮ ਅਗੋਚਰ ਰਹਿਓ ਸਰਬ ਸਮਾਈ ਰਹਾਓ ਕਹਨ ਭਵਨ ਨਹੀਂ ਪਾਇਓ ਪਾਇਓ ਆਨ ਕਉਕਤ ਚਤਰਾਈ ਜਤਨ ਜਤਨ ਆਨ ਕਉ ਪਾਵਰੀ ਤੋ ਮਿਲਿਓ ਜਾਓ ਕਿਰਪਾਈ ਪ੍ਰਭੂ ਦਿਆਰ ਕਿਰਪਾਰ ਕਿਰਪਾ ਨਿਦ ਜਨ ਨਾਨਕ ਸੰਤ ਰਈ ਨਾਈ ਕਾਨੜਾ ਮਹਲਾ ਪੰਜਵਾਂ ਮਾਈ ਸਿਮਰਤ ਰਾਮ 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 ਪ੍ਰਭ ਬਿਨਾ ਨਾਹੀ ਹੋਰ ਚਿਤ ਵਾਉ ਚਰਨਾਰਬਿੰਦ ਸਾਸਨ ਨਿਸਪੂਰ ਰਹਾਉ ਲਾਇ ਪ੍ਰੀਤ ਕੀਨ ਆਪਣ ਟੂਟਨ ਨਹੀਂ ਜੋਰ ਪ੍ਰਾਨ ਮਨ ਧਨ ਸਰਬਸੋ ਹਰ ਗੁਣ ਨਿਦੇ ਸੁਖ ਮੂਰ ਇਤਉ ਤਉ ਤਾਮ ਪੂਰਨ ਨਿਰਖਤ ਰਿਦਖੂਰ ਸੰਤ ਸਰਨ ਤਰਨ ਨਾਨਕ ਬਿਨਸਿਓ ਦੁਖ ਕੂਰ ਕਾਨੜਾ ਮਹਲਾ ਪੰਜਵਾਂ ਜਨਕੋ ਪ੍ਰਵ ਸੰਗਿ ਅਸਨੇਹੋ ਅਸਾਜਨੋ ਤੂੰ ਮੀਤ ਮੀਰਾ ਗ੍ਰਹ ਤੀਰੈ ਸਭ ਕੀ ਹੋ ਰਹਾਉ ਮਾਨ ਮੰਗੋ ਤਾਨ ਮੰਗੋ ਧਨ ਲਖਮੀ ਸੁਤ ਦਿਹੀ ਮੋਕਤ ਜੁਗਤ ਭੁਗਤ ਪੂਰਨ ਪਰਮ ਆਨੰਦ ਪਰਮ ਨਿਧਾਨ ਭੈ ਭਾਈ ਭਗਤ ਨਿਹਾਲ ਨਾਨਕ ਸਦਾ ਸਦਾ ਕੁਰਬਾਨ ਕਾਨੜਾ ਮਹਲਾ 5 ਕਰਤ ਕਰਤ ਚਰਚ ਚਰਚ ਚਰ ਚਰੀ ਜੋਗ ਧਿਆਨ ਭੀਖ ਗਿਆਨ ਫਿਰਤ ਫਿਰਤ ਧਰਤ ਧਰਤ ਧਰ ਚਰੀ ਰਹਾਉ ਅਹੰ ਅਹੰ ਅਹੈ ਅਵਰ ਮੂੜ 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 ਬਵਰਈ ਜਤ ਜਤ ਜਾਤ ਜਾਤ ਸਦਾ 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 ਕਾਲ ਹਈ ਮਾਨ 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 ਤਿਆਗ ਮਿਰਤ ਮਿਰਤ ਨਿਕਟ ਨਿਕਟ ਸਦਾ ਹਈ ਹਰ ਹਰੀ ਹਰੀ ਭਾਜ ਕਹਿਤ ਨਾਨਕ ਸੁਨੋ ਰਈ ਮੂੜ ਬਿਨ ਭਜਨ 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 ਅਹਿਲਾ ਜਨਮ ਗਈ ਕਾਂੜਾ ਅਸ਼ਟ ਪਦੀਆਂ ਮਹਲਾ ਚੌਥਾ ਘਰ ਪਹਿਲਾ ਇਕ ਓੰਕਾਰ ਸਤਗੁਰ ਪ੍ਰਸਾਦ ਜਪ ਮੰਨ ਰਾਮ ਨਾਮ ਸੁਖ ਪਾਵੇ ਗੋ ਜਿਉਂ ਜਿਉਂ ਜਪੈ ਤਵੇ ਸੁਖ ਪਾਵੇ ਸਤਗੁਰ ਸਿਵ ਸਮਾਵੇ ਗੋ ਰਹਾਉ ਭਗਤ ਜਨਾ ਕੀ ਖਿੰਖਿਨ ਖਿਨ ਲੋਚਾ ਨਾਮ ਜਪਤ ਸੁਖ ਪਾਵੇ ਗੋ ਆਨ ਰਸ ਸਾਦ ਗਏ ਸਭ ਨੀ ਕਰ ਬਿਨ ਨਾਵੈ ਕਿਸ਼ਨਾ ਸੁਖਾਵੈ ਗੋ ਗੁਰਮਤ ਹਰ ਹਰ ਮੀਠਾ ਲਾਗਾ ਗੁਰ ਮੀਠੇ ਬਚਨ ਕਢਾਵੈ ਗੋ ਸਤ ਗੁਰ ਬਾਣੀ ਪੁਰਖ ਪੁਰਖੋਤਮ ਬਾਣੀ ਸਿਉ ਚਿਤ ਲਾਵੈ ਗੋ ਗੁਰ ਬਾਣੀ ਸੁਨਤ ਮੀਰਾ ਮਨ ਦਰਵਿਆ ਮਨ ਭੀਨਾ ਨਿਜ ਘਰ ਆਵੈ ਗੋ ਤਹ ਅਨਹਤ ਤੁਣੀ ਬਾਜ ਹੈ ਨਿਤ ਬਾਜੀ ਨੀ ਚਰ ਧਾਰ ਚੁ ਆਵੈ ਗੋ ਰਾਮ ਨਾਮ ਇਕ ਤਿਲ ਤਿਲ ਗਾਵਹਿ ਮਨ ਗੁਰਮਤ ਨਾਮ ਸਮਾਵੈ ਗੋ ਨਾਮ ਸੁਣੈ ਨਾਮੋ ਮਨ ਭਾਵੈ ਨਾਮੇ ਹੀ ਤ੍ਰਪਤਾਵੈ ਗੋ ਕਨਕ ਕਨਕ ਪਹਿਰੀ ਬਉ ਕੰਗਨ ਕਾ ਪਰ ਭਾਂਤ ਬਣਾਵੈ ਗੋ ਨਾਮ ਬਿਨਾ ਸਭ ਫੀਕ ਫਿਕਾਨੇ ਜਨਮ ਮਰੈ ਫਿਰ ਆਵੈ ਗੋ ਮਾਇਆ ਪਟਲ ਪਟਲ ਹੈ ਭਾਰੀ ਘਰ ਘੂਮਨ ਘੀਰ ਕੁਲਾਵੈ ਗੋ ਪਾਪ ਵਿਕਾਰ ਮਨੂਰ ਸਭ ਭਾਰੇ ਵਿਖ ਦੁਤਰ ਤਰਿਉ ਨਾ ਜਾਵੈ ਗੋ ਭਉ ਬੈ ਰਾਗ ਭਇਆ ਹੈ ਬੋਹਿਥ ਗੁਰਖੀਵਟ ਸਬਦ ਤਰਾਵੈ ਗੋ ਰਾਮ ਨਾਮ ਹਰ ਭੇਟੀ ਆਏ ਹਰ ਰਾਮੈ ਨਾਮ ਸਮਾਵਾਏ ਗੋ ਅਗਿਆਨ ਲਾਈ ਸਵਾਲਿਆ ਗੁਰ ਗਿਆਨੈ ਲਾਈ ਜਗਾਵਾਏ ਗੋ ਨਾਨਕ ਭਾਣਾ ਆਪਣਹਿ ਜਿਉ ਭਾਵੇ ਤੇ ਵੇ ਚਲਾਵਾਏ ਗੋ ਕਾਨੜਾ ਮਹਲਾ 4 ਜਪ ਮੰਨ ਹਰ ਹਰ ਨਾਮ ਤਰਾਵਾਏ ਗੋ ਜੋ ਜੋ ਜਪੈ ਸੋਈ ਗਤਿ ਪਾਵੈ ਜਿਉ ਤਰੂ ਪ੍ਰਹਿਲਾਦ ਸਮਾਵੈ ਗੁਰਹਾਉ ਕਿਰਪਾ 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 ਕਰ ਹਰ ਜੀਉ ਕਰ ਕਿਰਪਾ ਨਾਮ ਲਗਾ ਵੈ ਗੋ ਕਰ ਕਿਰਪਾ ਸਤ ਗੁਰੂ ਮਿਲਾਵੋ ਮਿਲ ਸਤ ਗੁਰ ਨਾਮ ਧਿਆਵੈ ਗੋ ਜਨਮ ਜਨਮ ਕੀ ਹਉ ਮੈਂ ਮਲ ਲਾਗੀ ਮਿਲ ਸੰਗਤ ਮਲ ਲਹਿ ਜਾ ਵੈਗੋ ਜਿਉ ਲੋਹਾ ਤਰਿਓ ਸੰਗ ਕਾਸ਼ਟ ਲਗ ਸਬਦ ਗੁਰੂ ਹਰ ਪਾਵੇਗੋ ਸੰਗਤ ਸਾੰਤ ਮਿਲ ਹੋ ਸਤ ਸੰਗਤ ਮਿਲ ਸੰਗਤ ਹਰ ਰਸ ਆਵੇਗੋ ਬਿਨ ਸੰਗਤ ਕਰਮ ਕਰੈ ਅਬਮਾਨੀ ਕੜ ਪਾਣੀ ਚੀਕੜ ਪਾਵੇਗੋ ਭਗਤ ਜਨਾ ਕੀ ਹਰ ਰਖਵਾਰੀ ਜਨ ਹਰ ਰਸ ਮੀਠ ਲਗਾ ਵੈਗੋ ਖਿਨ ਖਿਨ ਨਾਮ ਦੀ ਵਡਿਆਈ ਸਤਿਗੁਰ ਉਪਦੇਸ ਸਮਾ ਵੈਗੋ ਭਗਤ ਜਨਾ ਕਉ ਸਦਾ ਨਿਵ ਰਹੀਐ ਜਨ ਨਿਵਹਿ ਤਾ ਫਲ ਗੁਣ ਪਾਵੇਗੋ ਜੋ ਨਿੰਦਾ ਦੁਸ਼ਟ ਕਰਹੈ ਭਗਤਾ ਕੀ ਹਰ ਨਾਕਸ ਜਿਉ ਪਚ ਜਾ ਵੈਗੋ ਬ੍ਰਹਮ ਅਕਮਲ ਪਉਤ ਮੀਨ ਬਿਆਸ ਤਪ ਤਾਪਨ ਪੂਜ ਕਰਾ ਵੈ ਗੋ ਜੋ ਜੋ ਭਗਤ ਹੋਏ ਸੋ ਪੂਜਹੁ ਭਰਮਨ ਭਰਮ ਚੁਕਾ ਵੈ ਗੋ ਜਾਤਨ ਜਾਤ ਦੇਖ ਮਤ ਭਰਮੋ ਸੁਖ ਜਨਕ ਪਗਿ ਲਗ ਤਿ ਆਵੈ ਗੋ ਜੂਠਨ ਜੂਠ ਪਈ ਸਰ ਉਪਰ ਖਿਨ ਮਨੁਆ ਤਿਲ ਨਾ ਡੁਲਾ ਵੈ ਗੋ ਜਾਨਕ ਜਾਨਕ ਬੈਠਾਏ ਸਿੰਘਾਸਨ ਨੌ ਮੁਨੀ ਤੂਰ ਲੈ ਲਾ ਵੈ ਗੋ ਨਾਨਕ ਕਿਰਪਾ ਕਿਰਪਾ ਕਰ ਠਾਕੁਰ ਮੈਂ ਦਾਸਨ ਦਾਸ ਕਰਾ ਵੈ ਗੋ ਕਾਨੜਾ ਮਹਲਾ ਚੌਥਾ ਮਨ ਗੁਰਮਤ ਰਸ ਗੁਣ ਗਾ ਵੈ ਗੋ ਜਿਹਾ ਏਕ ਹੋਏ ਲਖ ਕੋਟੀ ਲਖ ਕੋਟੀ ਕੋਟ ਧਿਆਵੈ ਗੂ ਰਹਾਓ ਸਹਸ ਫਣੀ ਜਪਿਓ ਸੇਖ ਨਾ ਗਏ ਹਰਿ ਜਪਤਿ ਆਤ ਤ ਨਾ ਪਾਵੇ ਗੂ ਤੂੰ ਅਥਾ ਹੋਤ ਅਗਮ ਅਗਮ ਹੈ ਮਤ ਗੁਰਮਤਿ ਮਨ ਠਹਿਰਾ ਵੈ ਗੂ ਜੇਨ ਤੂੰ ਜਪਿਓ ਤੇਈ ਜਨ ਨੀਕੀ ਹਰਿ ਜਪਤਿ ਹਉ ਕਿਉ ਸੁਖ ਪਾਵੈ ਗੋ ਬੇਦਰ ਦਾਸੀ ਸੁਤ ਸ਼ੋਕ ਸ਼ੋਹਰਾ ਕ੍ਰਿਸ਼ਨ ਅੰਕ ਗਲ ਲਾਵੈ ਗੋ ਜਲਤੇ ਓਪਤ ਭਈ ਹੈ ਕਾਸਟ ਕਾਸਟ ਅੰਗ ਤਰਾਵੈ ਗੋ ਰਾਮ ਜਨਾ ਹਰ ਆਪ ਸਵਾਰੇ ਆਪਣਾ ਬਿਰਦ ਰਖਾਵੈ ਗੋ ਹਮ ਪਾਥਰ ਲੋਹ ਲੋਹ ਬੜ ਪਾਥਰ ਗੁਰ ਸੰਗਤ ਨਾਮ ਵਤਰਾ ਵੈ ਗੋ ਜਿਉ ਸਤ ਸੰਗਤ ਤਰਿਓ ਜੁਲਾਹੋ ਸੰਤ ਜਨਾ ਮਨ ਭਾਵੈ ਗੋ ਖਰੇ ਖਰੋਈ ਬੈਠ ਤ ਉਠਤ ਮਾਰਗ ਪੰਥ ਤ ਆਵੈ ਗੋ ਸਤ ਗੁਰ ਬਚਨ ਬਚਨ ਹੈ ਸਤ ਗੁਰ ਪਾਦਰ ਮੁਕਤ ਜਨਾ ਵੈ ਗੋ ਸਾਸਨ ਸਾਸ ਸਾਸ ਬਲ ਪਾਈ ਹੈ ਨਹਿ ਸਾਸਨ ਨਾਮ ਧਿਆਵਾਏ ਗੋ ਗੁਰ ਪ੍ਰਸਾਦੀ ਹਉ ਮੈਂ ਬੂਜਾਏ ਤਉ ਗੁਰਮਤ ਨਾਮ ਸਮਾਵਾਏ ਗੋ ਸਤਗੁਰ ਦਾਤਾ ਜੀ ਜੀ ਅਨ ਕੋ ਭਾਗ ਹੀਣ ਨਹੀਂ ਪਾਵਾਏ ਗੋ ਫਿਰ ਹੀ ਬੇਲਾ ਹਾਥ ਨਾ ਆਵੇ ਪਰਤਾ ਪਏ ਪਛਤਾਵਾਏ ਗੋ ਜੇ ਕੋ ਭਲਾ ਲੋੜੈ ਭਲ ਆਪਣਾ ਗੁਰ ਆਗੈ ਟਹ ਟਹ ਪਾਵੈ ਗੋ ਨਾਨਕ ਦਇਆ ਦਇਆ ਕਰ ਠਾਕੁਰ ਮੈਂ ਸਤਗੁਰ ਭਸਮ ਲਗਾ ਵੈ ਗੋ ਕਾਨੜਾ ਮਹਲਾ ਚੌਥਾ ਮਾਨੋ ਹਾਰ ਰੰਗ ਰਾਗ ਗਾਵਾਏ ਗੋ ਭਾਏ ਭਾਏ ਤਰਾਸ ਭਈ ਹੈ ਨਿਰਮਲ ਗੁਰਮਤਿ ਲਾਗ ਲਗਾ ਵੈ ਗੁਰਹਾਉ ਹਰ ਰੰਗ ਰਾਤਾ ਸਦ ਬੈ ਰਾਗੀ ਹਰ ਨਿਕਟ ਤਿਨਾਂ ਘਰ ਆਵੈ ਗੁਰ ਤਿਨ ਕੀ ਪਾਂਖ ਮਿਲਾਏ ਤਾਂ ਜੀਵ ਕਰ ਕਿਰਪਾ ਆਪ ਦਿਵਾ ਵੈ ਗੁਰ ਜੁਬੇਦਾ ਲੋਭ ਲਗੀ ਹੈ ਪ੍ਰਾਣੀ ਮਨ ਕੋਰਾ ਰੰਗ ਨ ਆਵੈ ਗੁਰ ਫੇਰਾ ਉਲਟਿਉ ਜਨਮ ਹੋਵੈ ਗੁਰਬਚਨੀ ਗੁਰਪੁਰਖ ਮਿਲੈ ਰੰਗ ਲਾਵੈ ਗੋਇ ਇੰਦਰੀ ਦਸੀ ਦਸੀ ਫੁਨਤਾਵਤ ਤਰੇ ਗੁਣੀਆਂ ਖਿਨ ਨਾ ਟਿਕਾਵੈ ਗੋ ਸਤਗੁਰ ਪਰਚੈ ਵਸਗਤ ਆਵੈ ਮੋਖ ਮੁਕਤ ਸੋ ਪਾਵੈ ਗੋ ਊੰਕਾਰ ਇਕੂ ਰਵ ਰਹੀਆ ਸਭ ਇਕਸ ਮਾਹੇ ਸਮਾਵੈ ਗੋ ਇਕੋ ਰੂਪ ਇਕੋ ਬਹੁਰੰਗੀ ਸਭ ਇਕਤ ਬਚਨ ਚਲਾ ਵੈਗੋ ਗੁਰਮੁਖ ਇਕੋ ਇਕ ਪਛਾਤਾ ਗੁਰਮੁਖ ਹੋਈ ਲਖਾ ਵੈਗੋ ਗੁਰਮੁਖ ਜਾਈ ਮਿਲੇ ਨਿਜ ਮਹਿਲੀ ਅਨਹਦ ਸ਼ਬਦ ਬਜਾ ਵੈਗੋ ਜੀ ਜਾਨ ਤ ਸਭ ਸਿਸ਼ਟ ਉਪਾਈ ਗੁਰਮੁਖ ਸੁਭਾ ਪਾ ਵੈਗੋ ਬੇਨਗੋਰ ਭੇਟੀ ਕੋ ਮਹਲ ਨਾ ਪਾਵੈ ਆਈ ਜਾਏ ਦੁਖ ਪਾਵੈ ਗੋ ਅਨੇਕ ਜਨਮ ਵਿਚੜੇ ਮੇਰੀ ਪ੍ਰੀਤਮ ਕਰ ਕਿਰਪਾ ਗੁਰੂ ਮਿਲਾਵੈ ਗੋ ਸਤਗੁਰ ਮਿਲਤ ਮਹ ਸੁਖ ਪਾਇ ਮਤ ਮਲੀਨ ਬਿਗਸਾ ਵੈ ਗੋ ਹਰ ਹਰ ਕਿਰਪਾ ਕਰੋ ਜਗ ਜੀਵਨ ਮੈਂ ਸਰਦਾ ਨਾਮ ਲਗਾ ਵੈ ਗੋ ਨਾਨਕ ਗੁਰੂ ਗੁਰੂ ਹੈ ਸਤਗੁਰ ਮੈਂ ਸਤਗੁਰ ਸਰਨ ਮਿਲਾ ਵੈ ਗੋ ਕਾਨੜਾ ਮਹਲਾ ਚੌਥਾ ਮਨ ਗੁਰਮਤ ਚਾਲ ਚਲਾ ਵੈ ਗੋ ਜਿਉ ਮਾਇਕਲ ਮਸਤ ਦੀ ਜਾ ਤਲ ਕੁੰਡੀ ਗੁਰ ਅੰਕਸ ਸ਼ਬਦ ਦਰੜਾ ਵੈ ਗੋ ਰਹਾਉ ਚਲ ਤਾਓ ਚਲਐ ਚਲਐ ਦਹ ਦਹ ਦਿਸ ਗੁਰ ਰਾਖੈ ਹਰਿ ਲੇ ਬਲਾ ਵੈਗੋ ਸਤ ਗੁਰ ਸ਼ਬਦ ਦੇ ਰਿਦ ਅੰਤਰ ਮੁਖ ਅੰਮ੍ਰਿਤ ਨਾਮ ਚੁ ਆ ਵੈਗੋ ਬਿਸੀਰ ਬਿਸੂ ਪਰੇ ਹੈ ਪੂਰਨ ਗੁਰ ਗ੍ਰੋਡ ਸ਼ਬਦ ਮੁਖ ਪਾ ਵੈਗੋ ਮਾਇਆ ਪੋਇ ਅੰਗ ਤਿਸ ਨੇੜ ਨਾ ਆਵੈ ਬਿਖ ਝਾਰ ਝਾਰ ਲਿਵ ਲਾਵੈ ਗੋ ਸੁਆਨ ਲੋਭ ਨਗਰ ਮਹ ਸਵਲਾ ਗੁਰ ਖਿਨ ਮਹ ਮਾਰ ਕਢਾਵੈ ਗੋ ਸਤ ਸੰਤੋਖ ਧਰਮ ਆਨ ਰਾਖੀ ਹਰ ਨਗਰੀ ਹਰ ਗੁਣ ਗਾਵੈ ਗੋ ਪੰਕਜ ਮੋਹ ਨੇ ਘਰਤ ਹੈ ਪ੍ਰਾਣੀ ਗੁਰ ਨੇ ਘਰਤ ਕਾੜ ਕਢਾਵੇ ਗੋ ਤਰਾਹੀ ਤਰਾਹੀ ਸ਼ਰਨ ਜਨ ਆਏ ਗੁਰ ਹਾਥੀ ਦੀਨ ਕਲਾਵੇ ਗੋ ਸੁਪਨਾ ਅੰਤਰ ਸੰਸਾਰ ਸਭ ਬਾਜੀ ਸਭ ਬਾਜੀ ਖੇល ਖਿਲਾਵੇ ਗੋ ਲਾਹ ਨਾਮ ਗੁਰਮਤ ਲੈ ਚੱਲੋ ਹਰ ਦਰਗਹੇ ਪੈਦਾ ਜਾਵੇ ਗੋ ਹਉਮੈ ਕਰੈ ਕਰਾਵੈ ਹਉਮੈ ਪਾਪ ਕੋਈ ਲੀ ਆਨ ਜਮਾਵੈ ਗੋ ਆਇਆ ਕਾਲ ਦੁਖਦਾਈ ਹੋਈ ਜੋ ਬੀਜੈ ਸੋ ਖ ਬਲਾਵੈ ਗੋ ਸੰਤੋ ਰਾਮ ਨਾਮ ਧਨ ਸੱਚੋ ਲੈ ਖਰਚ ਚੱਲੇ ਪਤ ਪਾਵੈ ਗੋ ਖਾਏ ਖਰਚ ਦੇਵੈ ਬਹੁਤੀਰਾ ਹਰ ਦੇਂਦੀ ਟੂਟ ਨਾ ਆਵੈ ਗੋ ਰਾਮ ਨਾਮ ਧਨ ਹੈ ਰਿਦ ਅੰਤਰ ਧਨ ਗੁਰ ਸਰਣਾਈ ਪਾਵੈ ਗੋ ਨਾਨਕ ਦਇਆ ਦਇਆ ਕਰ ਦੀਨੀ ਦੁਖ ਦਾਲਦ ਭੰਜ ਸਮਾਵੈ ਗੋ ਕਾਨੜਾ ਮਹਲਾ 4 ਮਨ ਸਤਗੁਰ ਸਰਨ ਧਿਆਵੈ ਗੋ ਲੋਹਾ ਹਿਰਨ ਹੋਵੈ ਸੰਗ 파ਰਸ ਗੁਣ 파ਰਸ ਕੋ ਹੋਈ ਆਵੈ ਗੂ ਰਹਾਉ ਸਤਗੁਰ ਮਹਾਪੁਰਖ ਹੈ 파ਰਸ ਜੋ ਲਾਗਾ ਸੋ ਫਲ ਪਾਵੈ ਗੂ ਜਿਉ ਗੁਰ ਉਪਦੇਸ ਤਰੀ ਪ੍ਰਹਿਲਾਦਾ ਗੁਰ ਸੇਵਕ ਪੈਜ ਰਖਾਵੈ ਗੂ ਸਤਗੁਰ ਬਚਨ ਬਚਨ ਹੈ ਨੀਕੋ ਗੁਰ ਬਚਨੀ ਅੰਮ੍ਰਿਤ ਪਾਵੈ ਗੂ ਜਿਉ ਅੰਬਰ ਈ ਕਮਰਾ ਪਦ ਪਾਈ ਸਤਿਗੁਰ ਮੁਖ ਬਚਨ ਧਿਆਵਾਏ ਗੋ ਸਤਿਗੁਰ ਸਰਨ ਸਰਨ ਮਨ ਭਾਈ ਸੁਦਾ ਸੁਦਾ ਕਰ ਧਿਆਵਾਏ ਗੋ ਦਇਆਲ ਦੀਨ ਭਏ ਹਾਂ ਸਤਿਗੁਰ ਹਰ ਮਾਰਗ ਪੰਥ ਦਿਖਾਵਾਏ ਗੋ ਸਤਿਗੁਰ ਸਰਨ ਪਾਈ ਸੇ ਥਾਪੀ ਤਿਨ ਰਾਖਣ ਕਉ ਪ੍ਰਭ ਆਵਾਏ ਗੋ ਜੇ ਕੋ ਸਰਸੰਦੈ ਜਨ ਉਪਰ ਫਿਰ ਉਲਟੋ ਤਿਸੈ ਲਗਾ ਵੈ ਗੋ ਹਰ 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 ਸਰ ਸਿਵ ਹੈ ਤਿੰਨ ਦਰਗ ਹੈ ਮਾਨ ਦਿਵਾ ਵੈ ਗੋ ਗੁਰਮਤ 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 ਧਿਆਵ ਹੈ ਹਰ ਗਲ ਮਿਲ ਮੇਲ ਮਿਲਾਵ ਹੈ ਗੋ ਗੁਰਮੁਖ ਨਾਦ ਬੀਦ ਹੈ ਗੁਰਮੁਖ ਗੁਰ ਪਰਚੈ ਨਾਮ ਧਿਆਵੈ ਗੋ ਹਰ ਹਰ ਰੂਪ ਹਰ ਰੂਪ ਹੋਵੈ ਹਰ ਜਨ ਕੋ ਪੂਜ ਕਰਾਵੈ ਗੋ ਸਾਖਤ ਨਰ ਸਤਗੁਰ ਨਹੀਂ ਕੀਆ ਤੀਵੀ ਮੁਖ ਹਰ ਪਰਮਾ ਵੈ ਗੋ ਲੋਭលਹਰ ਸੁਆਨ ਕੀ ਸੰਗਤ ਬਿਖ ਮਾਇਆ ਕ ਰੰਗ ਲਗਾਵੈ ਗੋ ਰਾਮ ਨਾਮ ਸਭ ਜਗ ਕਾ ਤਾਰਕ ਲਗ ਸੰਗਤ ਨਾਮ ਧਿਆਵੈ ਗੋ ਨਾਨਕ ਰਾਖ ਰਾਖ ਪ੍ਰਭ ਮੇਰੀ ਸਤ ਸੰਗਤ ਰਾਖ ਸਮਾਵੈ ਗੋ ਛਕਾ ਇਕ ਕਾਨੜਾ ਸ਼ਾਂਤ ਮਹਲਾ ਪੰਜਵਾ ਇਕ ਓੰਕਾਰ ਸਤਗੁਰ ਪ੍ਰਸਾਦ ਸੇ ਉਤਰੇ ਜਨ ਰਾਮ ਧਿਆਈ ਜਤਨ ਮਾਇਆ ਕੀ ਕਾਮਨਾ ਆਈ ਰਾਮ ਧਿਆਈ ਸਭ ਫਲ ਪਾਈ ਧਨ ਧਨ ਤੀ ਬੜ ਭਾਗਿਆ ਸਤ ਸੰਗ ਜਾਗੀ ਨਾਮ ਲਾਗੀ ਕਸਿਉ ਲਿ ਬਲਾਗਿਆ ਤਜ ਮਾਨ ਮੋਹ ਬੇਕਾਰ ਸਾਧੂ ਲਗ ਤਰਉ ਤਿਨ ਕੈ ਪਾਈ ਬਿਨਵੰਤ ਨਾਨਕ ਸਰਣ ਸੁਆਮੀ ਬੜਾ ਭਾਗ ਦਰਸ਼ਨ ਪਾਈ ਮੇਲਾ ਸਾਧੂ ਨੇ ਤਪ ਜਹੈ ਨਾਰਾਇਣ ਰਸ ਕ ਰਸ ਕ ਸੁਆਮੀ ਗੁਣ ਗਾਇਣ ਗੁਣ ਗਾਇ ਜੀਵ ਹੈ ਹਰ ਅਮਿਓ ਪੀਵ ਹੈ ਜਨਮ ਮਰਣਾ ਭਾਗੈ ਸਤ ਸੰਗ ਪਾਈਐ ਹਰ ਤਿਹਾਈਐ ਬਹੁੜ ਦੁਖ ਨਾ ਲਾਗੈ ਕਰਦਾਇਆ ਦਾਤੀ ਪੁਰਖ ਵਿਧਾਤੀ ਸੇਵ ਸੰਤ ਕਮਾਇਣਾ ਬਿਨਵੰਤ ਨਾਨਕ ਜਨ ਧੂਰ ਬਾਛ ਹੈ ਹਰ ਦਰਸ ਸਹਿਜ ਸਮਾਇਣਾ ਸਗਲੇ ਜਨ ਤਪਜ ਹੋ ਗੋਪਾਲ ਹੈ ਜਪ ਤਪ ਸੰਜਮ ਪੂਰਨ ਕਾਲ ਹੈ ਨੇ ਤਪਜ ਹੋ ਸੁਆਮੀ ਅੰਤਰ ਜਾਮੀ ਸਫਲ ਜਨਮ ਸਵਾਇ ਗੋਬਿੰਦ ਗਾਈਐ ਨਿਤ ਤਿਆਈਐ ਪਰਵਾਨ ਸੋਈ ਆਇਆ ਜਪ ਤਾਪ ਸੰਜ ਮਹਰ ਹਰ ਨਿਰੰਜਨ ਗੋਬਿੰਦ ਧਨ ਸੰਗ ਚਾਲੈ ਬਿਨਵੰਤ ਨਾਨਕ ਕਰ ਦਇਆ ਦੀਜਾ ਹਰ ਰਤਨ ਬਾਦੋ ਪਾਲੈ ਮੰਗਲ ਚਾਰ ਚੋਜ ਆਨੰਦਾ ਕਰ ਕਿਰਪਾ ਮਿਲੀ ਪਰਮਾਨੰਦਾ ਪ੍ਰਭ ਮਿਲੇ ਸੁਆਮੀ ਸੁਖ ਹੈ ਗਾਮੀ ਇਛ ਮਨ ਕੀ ਪੁੰਨੀਆਂ ਬਾਜੀ ਬਧਾਈ ਸਹ ਜੀ ਸਮਾਈ ਬਹੁੜ ਦੁਖ ਨਾ ਰੁੰਨੀਆਂ ਸੇ ਕਾਂਠ ਲਾਈ ਸੁਖ ਦਿਖਾਈ ਬੇਕਾਰ ਬਿਨਸੀ ਮੰਦਾ ਬਿਨਵੰਤ ਨਾਨਕ ਮਿਲੇ ਸੁਆਮੀ ਪੁਰਖ ਪਰਮ ਆਨੰਦ ਕਾਨੜੇ ਕੀ ਬਾਰ ਮਹਲਾ ਚੌਥਾ ਮੂਸੇ ਕੀ ਬਾਰ ਕੀ ਤੁਨੀ ਇੱਕ ਓੰਕਾਰ ਸਤਗੁਰ ਪ੍ਰਸਾਦ ਸਲੋਕ ਮਹਲਾ ਚੌਥਾ RAM ਨਾਮ ਨਿਧਾਨ ਹਰ ਗੁਰਮਤਿ ਰਾਖੋ ਰਤਾਰ ਦਾਸਨ ਦਾਸਾ ਹੋਏ ਰਹੋ ਹਉਮੈ ਵਿਖਿਆ ਮਾਰ ਜਨਮ ਪਦਾਰਥ ਜੀਤਿਆ ਕਦੀ ਨਾ ਆਵੈ ਹਾਰ ਧਨ ਧਨ ਬੜ ਭਾਗੀ ਨਾਨਕ ਜਿਨ ਗੁਰਮਤਿ ਹਰ ਰਸ ਸਾਰ ਮਹਲਾ ਚੌਥਾ ਗੋਬਿੰਦ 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 ਹਰ ਗੋਬਿੰਦ ਗੁਣੀ ਨਿਧਾਨ ਗੋਬਿੰਦ ਗੋਬਿੰਦ ਗੁਰਮਤਿ ਤਿਹਾਈਆ ਤਾ ਦਰਗਹ ਪਾਈਐ ਮਾਨ गोबिन्दा गोबिन्दा गोबिन्द जप मुख उजला प्रदान नानक गुरु गोबिन्द हर जित मिल हर पाया नाम पाउड़ी तू आपे ही सिद साधको तू आपे ही जोग जोगिया तू आपे ही रस रसिड़ा तू आपे ही भोग भोगिया पो ਤੂੰ ਆਪੇ ਆਪ ਵਰਤਦਾ ਤੂੰ ਆਪੇ ਕਰ ਹੈ ਸੋ ਹੋਗਿਆ ਸਤ ਸੰਗਤ ਸਤ ਗੁਰ ਧਨ ਧਨੋ ਧਨ ਧਨ ਧਨੋ ਜਿਤ ਮਿਲ ਹਰ ਬੁਲਗ ਬਲੋਗਿਆ ਸਭ ਕਹੋ ਮੁਖ ਹਰ ਹਰ ਹਰੀ ਹਰ ਹਰ ਹਰੀ ਹਰ ਬੋਲਤ ਸਭ ਪਾਪ ਲਹੋਗਿਆ ਸਲੋਕ ਮਹਲਾ 4 ਹਰ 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 ਨਾਮ ਹੈ ਗੁਰਮੁਖ ਪਾਵੈ ਕੋਈ ਹਉਮੈ ਮਮਤਾ ਨਾਸ ਹੋਈ ਦੁਰਮਤ ਕੱਢੈ ਧੋਈ ਨਾਨਕ ਅਨੰਦਿਨ ਗੁਣ ਉਚਰੈ ਜਿਨ ਕਉ ਧੁਰ ਲਿਖਿਆ ਹੋਈ ਮਹਲਾ ਚੌਥਾ ਹਰ ਆਪੀ ਆਪ ਦਿਆਲ ਹਰ ਆਪੀ ਕਰੇ ਸੋ ਹੋਈ ਹਰ ਆਪੀ ਆਪ ਵਰਤਦਾ ਹਰ ਜੀਵ ਡ ਵਰਨਾ ਕੋਈ ਜੋ ਹਰ ਪ੍ਰਭ ਭਾਵੈ ਸੋ ਥੀ ਆਏ ਜੋ ਹਰ ਪ੍ਰਭ ਕਰੇ ਸੋ ਹੋਈ ਕੀਮਤ ਕਿਨੈ ਨਾ ਪਾਈਆ ਬਿਆੰਤ ਪ੍ਰਭ ਹਰ ਸੋਈ ਨਾਨਕ ਗੁਰਮੁਖ ਹਰਿ ਸਲਾਹਿਆ ਤਨ ਮਨ ਸੀਤਲ ਹੋਈ ਪਾਉੜੀ ਸਭ ਜੋਤ ਤੇਰੀ ਜਗ ਜੀਵਨ ਤੂੰ ਘਟ ਘਟ ਹਰ ਰੰਗ ਰੰਗਨਾ ਸਭ ਧਾਵ ਹੈ ਤੁਦ ਮੇਰੀ ਪ੍ਰੀਤਮਾ ਤੂੰ ਸਤ ਸਤ ਪੁਰਖ ਨਿਰੰਜਨਾ ਇੱਕ ਦਾਤਾ ਸਭ ਜਗਤ ਪਿਖਾਰੀਆ ਹਰ ਜਾਚ ਹੈ ਸਭ ਮੰਗ ਮੰਗਨਾ ਸੇਵਕ ਠਾਕੁਰ ਸਭ ਤੂੰ ਹੈ ਤੂੰ ਹੈ ਗੁਰਮਤੀ ਹਰ ਚੰਗ ਚੰਗਨਾ ਸਬ ਕਹੋ ਮੁਖ ਹੋ ਰਿਖੀ ਕੇਸ ਹਰੇ ਰਿਖੀ ਕੇਸ ਹਰੇ ਜਿਤ ਪਾਵ ਹੈ ਸਭ ਫਲ ਫਲਨਾ ਸਲੂਕ ਮਹਲਾ ਚੌਥਾ ਹਰ ਹਰ ਨਾਮ ਧਿਆਈ ਮਨ ਹਰਦਰਗ ਹੈ ਪਾਵਹਿ ਮਨ ਜੋ ਇਛਾ ਹੈ ਸੋ ਫਲ ਪਾਏ ਸੀ ਗੁਰ ਸਬਦੀ ਲਗਾਏ ਧਿਆਨ ਕੇਲ ਵਿਖ ਪਾਪ ਸਭ ਕਟਿ ਜਾਏ ਹਉਮੈ ਚੁਕਾਏ ਗੁਮਾਨ ਗੁਰਮੁਖ ਕਮਲ ਵਿਗਸੀਆ ਸਭ ਆਤਮ ਬ੍ਰਹਮ ਪਛਾਨ ਹਰ ਹਰ ਕਿਰਪਾ ਧਾਰ ਪ੍ਰਭ ਜਨ ਨਾਨਕ ਜਪ ਹਰ ਨਾਮ ਮਹਲਾ ਚੌਥਾ ਹਰ ਹਰ ਨਾਮ ਪਵਿਤ ਹਾਏ ਨਾਮ ਜਪਤ ਦੁਖ ਜਾਏ ਜਿਨ ਕਉ ਪੂਰਬ ਲੇਖਿਆ ਤਿਨ ਮਨ ਵਸਿ ਆਈ ਸਤਿਗੁਰ ਕੈ ਭਾਣੇ ਜੋ ਚੱਲਐ ਤਿਨ ਦਾਲਦ ਦੁਖ ਲਹ ਜਾਈ ਆਪਣੇ ਭਾਣੇ ਕਿਨੇ ਨਾ ਪਾਇਓ ਜਨ ਬੀਖੋ ਮਨ ਪਤੀ ਆਈ ਜਨ ਨਾਨਕ ਦਾਸਨ ਦਾਸ ਹਾਏ ਜੋ ਸਤਿਗੁਰ ਲਾਗਾਏ ਪਾਈ ਪਾਉੜੀ ਤੂੰ ਥਾਨ ਥਨ ਅੰਤਰ ਪਰਪੂਰ ਹੈ ਕਰਤੇ ਸਭ ਤੇਰੀ ਬਣਤ ਬਣਾਵਣੀ ਰੰਗ ਪਰੰਗ ਸਿਸ਼ਟ ਸਭ ਸਾਜੀ ਬਾਹੋ ਬੋਹ ਵਿਦਪਾਤ ਉਪਾਵਣੀ ਸਭ ਤੇਰੀ ਜੋਤ ਜੋਤੀ ਵਿੱਚ ਵਰਤ ਹੈ ਗੁਰਮਤੀ ਤੁਦੈ ਲਾਵਣੀ ਜੇ ਨਾ ਹੋਈ ਦਇਆਲ ਤਿੰਨ ਸਤਗੁਰ ਮਿਲਹਾਈ ਮੁਖ ਗੁਰਮੁਖ ਹਰ ਸਮਝਾਵਣੀ ਸਭ ਬੋਲੋ ਰਾਮ ਰਮੋ ਸ੍ਰੀ ਰਾਮ ਰਮੋ ਜਿਤ ਦਾਲਦ ਦੁਖ ਭੁਖ ਸਭ ਲਹਿ ਜਾਵਣੀ ਸਲੋਕ ਮਹਲਾ 4 ਹਰ ਹਰ ਮਰਤ ਨਾਮ ਰਸ ਹਰ ਅਮਰਤ ਹਰ ਉਰਤਾਰ ਵਿਚ ਸੰਗਤ ਹਰ ਪ੍ਰਭ ਵਰਤਦਾ ਬੂਝੋ ਸ਼ਬਦ ਵਿਚਾਰ ਮਨ ਹਰ ਹਰ ਨਾਮ ਧਿਆਇ ਬਿਖ ਹਉ ਮੈਂ ਕੱਢੀ ਮਾਰ ਜਿਨ ਹਰ ਹਰ ਨਾਮ ਨਾ ਚੀਤੀਓ ਤਿਨ ਜੂ ਆ ਜਨਮ ਸਭ ਹਾਰ ਗੁਰ ਤੋਠਾਇ ਹਰ ਚੀਤਾਇ ਹਰ ਨਾਮਾ ਹਰ ਉਰਤਾਰ ਜਨ ਨਾਨਕ ਤੀ ਮੁਖ ਉਜਲੇ ਤਿਤ ਸਚੈ ਦਰਬਾਰ ਮਹਲਾ ਚੌਥਾ ਹਰ ਕੀਰਤ ਉਤਮ ਨਾਮ ਹੈ ਵਿਚ ਕਲਯੁਗ ਕਰਨੀ ਸਾਰ ਮਤ ਗੁਰਮਤ ਕੀਰਤ ਪਾਈਐ ਹਰ ਨਾਮਾ ਹਰ ਓਰ ਧਾਰ ਬੜਾ ਭਾਗੀ ਜਿਨ ਹਰ ਧਿਆਇਆ ਤਿਨ ਸਉਪਿਆ ਹਰ ਪੰਡਾਰ ਬੇਨ ਨਾਵਾਏ ਜੀ ਕਰਮ ਕਮਾਵਣੇ ਨਿਤ ਹਉਮੈ ਹੋਈ ਖੁਆਰ ਜਲ ਹਸਤੀ ਮਲ ਨਵਾਲੀਆ ਹੈ ਸਿਰ ਭੀ ਫਿਰ ਪਾਵੈ ਸ਼ਾਰ ਹਰ ਮੀਲੋ ਸਤਗੁਰ ਦਇਆ ਕਾਰ ਮਨ ਵਸਾਏ ਕੰਕਾਰ ਜਿਨ ਗੁਰਮੁਖ ਸੁਣ ਹਰ ਮੰਨਿਆ ਜਨ ਨਾਨਕ ਤਿਨ ਜੈਕਾਰ ਪਾਉੜੀ ਰਾਮ ਨਾਮ ਵਖਰ ਹੈ ਊਤਮ ਹਰ ਨਾਇਕ ਪੁਰਖ ਹਮਾਰਾ ਹਰ ਖੇਲ ਕੀਆ ਹਰ ਆਪੇ ਵਰਤੈ ਸਭ ਜਗਤ ਕੀਆ ਬਣਜਾਰਾ ਸਭ ਜੋਤ ਤੇਰੀ ਜੋਤੀ ਵਿੱਚ ਕਰਤੇ ਸਭ ਸੱਚ ਤੇਰਾ ਪਾਸਾਰਾ ਸਭ ਤਿਾਵ ਹੈ ਤੁਦ ਸਫਲ ਸੀ ਗਾਵ ਹੈ ਗੁਰਮਤੀ ਹਰਨ ਰੰਕਾਰਾ ਸਬ ਚਵੋ ਮੁਖ ਹੋ ਜਗਨਨਾਥ ਜਗਨਨਾਥ ਜਗ ਜੀਵਨ ਜਿਤ ਭਵ ਜਲ ਪਾਰ ਉਤਾਰਾ ਸਲੋਕ ਮਹਲਾ 4 ਹਮਰੀ ਜਿਹ ਵਾਏ ਕਪਰਵ ਹਰ ਕੇ ਗੁਣ ਅਗਮ ਅਥਾ ਹਮ ਕਿਉ ਕਰ ਜਪ ਹੈ ਆਣਿਆ ਹਰ ਤੁਮ ਬੜ ਅਗਮ ਅਗਾਹ ਹਰ ਦੇਹੋ ਪ੍ਰਭ ਮਤ ਊਤਮ ਗੁਰ ਸਤ ਗੁਰ ਕੈ ਪਗ ਪਾਹ ਸਤ ਸੰਗਤ ਹਰ ਮੇਲ ਪ੍ਰਭ ਹਮ ਪਾਪੀ ਸੰਗਤ ਰਾ ਜਨ ਨਾਨਕ ਕਾ ਹਰ ਬਖਸ਼ ਲਹਿਓ ਹਰ ਟੁੱਠੇ ਮੇਲ ਮਿਲਾਹ ਹਰ ਕਿਰਪਾ ਕਰ ਸੁਣ ਬੇਨਤੀ ਹਮ ਪਾਪੀ ਕਿਰਮ ਤਰਾ ਮਹਲਾ ਚੌਥਾ ਹਰ ਕਰਹੁ ਕਿਰਪਾ ਜਗ ਜੀਵਨ ਗੁਰ ਸਤਗੁਰ ਮੀਲ ਦਇਾਲ ਗੁਰ ਸੇਵਾ ਹਰ ਹਮ ਭਾਈਆ ਹਰ ਹੋਆ ਆਪ ਹਰ ਕਿਰਪਾਲ ਸਭ ਆਸਾ ਮਨਸਾ ਬਿਸਰੀ ਮਨ ਚੂਕਾਲ ਜੰਜਾਲ ਗੁਰ ਤੋਠਾ ਨਾਮ ਦਰੜਾਇਆ ਹਮ ਕੀਏ ਸਬਦ ਨਿਹਾਲ ਜਨ ਨਾਨਕ ਆ ਟੋਟ ਧਨ ਪਾਇਆ ਹਰ ਨਾਮਾ ਹਰ ਧਨ ਮਾਲ ਪਾਉੜੀ ਹਰ ਤੋਂ ਮ ਵੱਡ ਵੱਡੇ ਵੱਡੇ ਬੜ ਉੱਚੇ ਸਭ ਉਪਰ ਵੱਡੇ ਬਡਾਉਣਾ ਜੋਤਿ ਆ ਵਹੈ ਹਰ ਅਪਰੰਪਰ ਹਰ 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 ਧਿਆਏ ਹਰੇ ਤੇ ਹੋਣਾ ਜੋ ਗਾਵਹਿ ਸੁਣਹਿ ਤੀਰਾ ਜਸ ਸੁਆਮੀ ਤਿਨ ਕਾਟੇ ਪਾਪ ਕਟੋਨਾ ਤੁਮ ਜੈਸੀ ਹਰ ਪੁਰਖ ਜਾਣੇ ਮਤ ਗੁਰਮਤ ਮੁਖ ਬਡ ਬਡ ਭਾਗ ਬਡੋਨਾ ਸਬਤਿ ਆਵਹੁ ਆਦ ਸਤਿ ਜੁਗਾਦ ਸਤਿ ਪਰਤਖ ਸਤਿ ਸਦਾ ਸਦਾ ਸਤਿ ਜਨ ਨਾਨਕ ਦਾਸ ਦਸੋਨਾ ਸਲੋਕ ਮਹਲਾ 4 ਹਮਰੇ ਹਰ ਜਗ ਜੀਵਨਾ ਹਰ ਜਪਿਉ ਹਰ ਗੁਰਮੰਤ ਹਰ ਅਗਮ ਅਗੋਚਰ ਅਗਮ ਹਰ ਹਰ ਮਿਲਿਆ ਆਈ ਅਚਿੰਤ ਹਰ ਆਪੇ ਘਟ ਘਟ ਵਰਤਦਾ ਹਰ ਆਪੇ ਆਪ ਬਿਅੰਤ ਹਰ ਆਪੇ ਸਭ ਰਸ ਭੋਗਦਾ ਹਰ ਆਪੇ ਕਬਲਾ ਕੰਤ ਹਰ ਆਪੇ ਭਿਖਿਆ ਪਾਇੰਦਾ ਸਭ ਸਿਸ਼ਟ ਉਪਾਈ ਜੀ ਜੰਤ ਹਰ ਦੇਵਹੁ ਦਾਨ ਦਿਆਲ ਪ੍ਰਭ ਹਰ ਮੰਗ ਹੈ ਹਰ ਜਨ ਸੰਤ ਜਨ ਨਾਨਕ ਕੀ ਪ੍ਰਭ ਆਏ ਮਿਲ ਹਮ ਗਾਵਹਿ ਹਰ ਗੁਣ ਸ਼ੰਤ ਮਹਲਾ ਚੌਥਾ ਹਰ ਪ੍ਰਭ ਸੱਜਣਾ ਨਾਮ ਹਰ ਮੈਂ ਮਨ ਤਨ ਨਾਮ ਸਰੀਰ ਸਭ ਆਸਾ ਗੁਰਮੁਖ ਪੂਰੀਆਂ ਜਨ ਨਾਨਕ ਸੁਣ ਹਰ ਤੀਰ ਪਾਉੜੀ ਹਰ ਊਤਮ ਹਰਿਆ ਨਾਮ ਹੈ ਹਰ ਪੁਰਖ ਨਰੰਜਣ ਮੌਲਾ ਜੋ ਜਪਦੇ ਹਰ ਹਰ ਦਿਨ ਸ ਰਾਤ ਤੈਨਸੀ ਵੀ ਚਰਨ ਨਿਤ ਕਉਲਾ ਨੇਤਸਾਰਸ ਮਾਲੀ ਸਭ ਜੀ ਜੰਤ ਹਰ ਬਸੈ ਨਿਕਟ ਸਭ ਜੋਲਾ ਸੋ ਬੁਝੈ ਜਿਸ ਆਪ ਬੁਝਾਏ ਸੀ ਗੁਰ ਸਤਗੁਰ ਪੁਰਖ ਪ੍ਰਭ ਸੋਲਾ ਸਭ ਗਾਵੋ ਗੁਣ ਗੋਬਿੰਦ ਹਰੀ ਗੋਬਿੰਦ ਹਰੀ ਗੋਬਿੰਦ ਹਰੀ ਗੁਣ ਗਾਵਤ ਗੁਣੀ ਸ ਮੌਲਾ ਸਲੂਕ ਮਹਲਾ 4 ਸੋਤਿਆਂ ਹਰ ਪ੍ਰਭ ਚੀਤ ਮਨ ਹਰ ਸਹਜ ਸਮਾਦ ਸਮਾਈ ਜਨ ਨਾਨਕ ਹਰ ਹਰ ਚਾਓ ਮਨ ਗੁਰ ਤੁਠਾ ਮੀਲੀ ਮਾਈ ਮਹਲਾ ਚੌਥਾ ਹਰ ਇੱਕ ਅਸੇਤੀ ਪਰਹੜੀ ਹਰ ਇੱਕੋ ਮੀਰਾ ਚਿਤ ਜਨ ਨਾਨਕ ਇੱਕ ਆਧਾਰ ਹਰ ਪ੍ਰਭ ਇੱਕ ਸਤਿ ਗਤ ਪਤ ਪਾਉੜੀ ਪੰਜੇ ਸ਼ਬਦ ਬਜੇ ਮਤ ਗੁਰਮਤ ਬੜਾ ਭਾਗੀ ਅਨਹਦ ਬਾਜਿਆ ਆਨੰਦ ਮੂਲ ਰਾਮ ਸਭ ਦੇਖਿਆ ਗੁਰ ਸ਼ਬਦੀ ਗੋਬਿੰਦ ਗਜਿਆ ਆਦ ਜੁਗਾਦ ਬੇ ਸਹਰ ਏਕੋ ਮਤ ਗੁਰਮਤ ਹਰ ਪ੍ਰਭ ਪਜਿਆ ਹਰ ਦੇਵੋ ਦਾਨ ਦਿਆਲ ਪ੍ਰਭ ਜਨ ਰਾਖੋ ਹਰ ਪ੍ਰਭ ਲ ਜੀਆ ਸਭ ਧਨ ਕਹੋ ਗੁਰ ਸਤ ਗੁਰੂ ਗੁਰ ਸਤ ਗੁਰੂ ਜਿਤ ਮਿਲ ਹਰ ਪਰਦਾ ਕਜਿਆ ਸਲੂਕ ਮਹਲਾ ਚੌਥਾ ਭਗਤ ਸਰੂਪਰ ਉਛਲੈ ਸੋ ਭਰ ਭਰੀ ਬਹਨ ਜਿਨਾਂ ਸਤਗੁਰ ਮੰਨਿਆ ਜਨ ਨਾਨਕ ਬੜਾ ਭਾਗ ਲਹਨ ਮਹਲਾ 4 ਹਰ ਹਰ ਨਾਮ ਅਸੰਖ ਹਰ ਹਰ ਕੇ ਗੁਣ ਕਸਨ ਨਾ ਜਾਹੀ ਹਰ ਹਰ ਅਗਮ ਅਗਾਧ ਹਰ ਜਨ ਕਿਤ ਬਿਦ ਮਿਲ ਹੈ ਮਿਲਾਹੀ ਹਰ ਹਰ ਜਸ ਜਪਤ ਜਪੰਤ ਜਨ ਇਕ ਤਿਲ ਨਹੀਂ ਕੀਮਤ ਪਾਏ ਜਨ ਨਾਨਕ ਹਰ ਅਗਮ ਪ੍ਰਵ ਹਰ ਮੀਲ ਲੈ ਹੋ ਲੜ ਲਾਈ ਪੌੜੀ ਹਰ ਅਗਮ ਅਗੋਚਰ ਅਗਮ ਹਰ ਕਿਉ ਕਰ ਹਰ ਦਰਸ਼ਨ ਪਿਖਾ ਕਿਛ ਬਖਰ ਹੋਏ ਸੋ ਵਰਨਿਆ ਐ ਤਿਸ ਰੂਪ ਨਾ ਰਿਖਾ ਜਿਸ 부ਝਾਏ ਆਪ 부ਝਾਏ ਦੇ ਸੋਈ ਜਨ ਦਿਖਾ ਸਤਿ ਸੰਗਤ ਸਤ ਗੁਰ ਚਟ ਸਾਲ ਹੈ ਜਿਤ ਹਰ ਗੁਣ ਸਿਖਾ ਤਨ ਧਨ ਸੋ ਰਸਨਾ ਧਨ ਕਰ ਧਨ ਸੋ ਪਾਦਾ ਸਤ ਗੁਰ ਜਿਤ ਮਿਲ ਹਰ ਲੇਖਾ ਲਿਖਾ ਸਲੂਕ ਮਹਲਾ ਚੌਥਾ ਹਰ ਹਰ ਨਾਮ ਅੰਮ੍ਰਿਤ ਹਾਏ ਹਰ ਜਪੀਐ ਸਤ ਗੁਰ ਪਾਈ ਹਰ ਹਰ ਨਾਮ ਪਵਿੱਤ ਹੈ ਹਰ ਜਪ ਤ ਸੁਣ ਤ ਦੁੱਖ ਜਾਏ ਹਰ ਨਾਮ ਤਿੰਨੀ ਆਰਾਧਿਆ ਜਿਨ ਮਸਤਕ ਲਿਖਿਆ ਧੁਰ ਪਾਈ ਹਰ ਦਰਗਹ ਜਨ ਪੈ ਨਾਈਨ ਜਿਨ ਹਰ ਮਨ ਵਸਿਆ ਆਈ ਜਨ ਨਾਨਕ ਤੇ ਮੁਖ ਉਜਲੇ ਜਿਨ ਹਰ ਸੁਣਿਆ ਮਨ ਪਾਈ ਮਹਲਾ ਚੌਥਾ ਹਰ ਹਰ ਨਾਮ ਨਿਧਾਨ ਹੈ ਗੁਰਮੁਖ ਪਾਇਆ ਜਾਏ ਜਿਨ ਧੁਰ ਮਸਤਕ ਲਿਖਿਆ ਤਿਨ ਸਤਗੁਰ ਮਿਲਿਆ ਆਏ ਤਨ ਮਨ ਸੀਤਲ ਹੋਇਆ ਸਾਤ ਬਸੀ ਮਨ ਆਏ ਨਾਨਕ ਹਰ ਹਰ ਚਾਉਂਦਿਆ ਸਭ ਦਾਲਦ ਦੁੱਖ ਲਹ ਜਾਏ ਪਾਉੜੀ ਹੋ ਮਾਰਿਆ ਤਿੰਨ ਕਉ ਸਦਾ ਸਦਾ ਜਿਨਾਂ ਸਤਗੁਰ ਮੀਰਾ ਪਿਆਰਾ ਦੇਖਿਆ ਤਿੰਨ ਕਉ ਮਿਲਿਆ ਮੀਰਾ ਸਤਗੁਰ ਜਿਨ ਕਉ ਧੁਰ ਮਸਤਕ ਲੇਖਿਆ ਹਰ ਅਗਮਤ ਆਇਆ ਗੁਰਮਤੀ ਤਿਸ ਰੂਪ ਨਹੀਂ ਪ੍ਰਵ ਰੇਖਿਆ ਗੁਰਬਚਨ ਤੇ ਆਇਆ ਜਿਨਾਂ ਅਗਮ ਹਰ ਤੇ ठाकुर ਸੇਵਕ ਰਲ ਏਕਿਆ ਸਭ ਕਹੋ ਮੁਖ ਹੋ ਨਰ ਨਰ ਹਰੇ ਨਰ ਨਰ ਹਰੇ ਨਰ ਨਰ ਹਰੇ ਹਰ ਲਾਹਾ ਹਰ ਭਗਤ ਬਸਿਖਿਆ